लेकिन असी इनू एक एक मूर्तिवाद एक पूजा के तौर पर असी इनू परतना शुरू कर दिता जाए। जिस तरह गल की गुरुद्वारे में जाओ तो की देखने बाद किसी इस गल का ज्ञान नहीं भी की हो रहा या की मकसद है गुरपुर का मनने वाली गल जी मीनिंग लेंगे कि तुम किसी परिवार में गल कर रहे हो जी वेखो जी वो इंज कहे देखो मानते गुरु ग्रंथ साहब ने हाँ जी हाँ दूजा लागे बोलता कहते जी उ डेरे भी जाते हैं पता नहीं भावे डेरे जाते पर मंदिर गुरु ग्रंथ साहब तीजा लागे बोलता कहता पता लगा उन्होंने अपने लड़के का विह किया ज्योतिषी ने पूछा जी मैंने जी कहना नहीं हाँ ज्योतिषी मानते हैं पर मानते गुरु ग्रंथ साहब कहते नशा भी करते असि मनने की लेने मत टेकना यह बहुत वाला मकसद है तुम बड़ी यह गल बड़ी योग गल कही है कि जी डेरावादी की जी चर्चा हो रही है ना जिदे कि समाज साडा डिसहरे हो रहा है सिख विचारधारा पार्टी के क्योंकि लोग उस भाड़ के लग गए कि भाई उतो मैं अशोरेंस मिलती है गुरबाणी की अशोरेंस नहीं मिलती क्योंकि गुरबाणी नक्शा दिखाई है चेहरा दिखा दें नंगा कर दें बंदे ठीक है जी उस तो फिर बंदा भजदा कारण है जी बाबे कबीर ने शब्द वरते हैं वो कहते संतो मन पवने सुख बने मन एक हवा की तरह चंचल जो हवा वगदी हो तो कपड़ा हिलदा जमीन पर पै कख आसमान वाल उड़ते हैं मन हवा की तरह चंचल संतो मन पवने सुख बने किस जो प्राप्त बने क्या मन पहला हवा तरह चंचल से ना हूँ टिका च आ गया हूँ यह कुछ रब की प्राप्ति करन जोगा होया अगे पता की लिखते हैं कहते गुर दिखलाई मोरी यह पता क्यों टिकया गुरु ने मेरी कमजोरी विखाई है हूँ मान लो भी मेरे कोई कूणता ही है तुम मैं साइड को दस दौ भाई साहब जी थोड़ी ये आ कमजोरी है दूर कर लो जे तो मैं सुधारना चाहना मैं थोड़ा थैंक्स करूँगा भी थोड़ा थैंक यू तुम मेरे मेरी कमजोरी वाल दिखाया कहते मैं गुरु जीवन दिया कमजोरिया विखा जो मेरे जीवन की कमजोरी वीकनेस दसती गुरु ने मैं उस कमजोरी बाहर कड़ता सुभाव में चंगा हो जाना कहते गुर दिखलाई मोरी जित मिलक पड़ता है चोरी जिधर जिधर की मेरे अंदर विकार प्रवेश करते गुरु ने रस्ते का ज्ञान देता हूँ मूंदलिए दरवाजे हूँ मैं दरवाजे बंद करते हैं तो बाजी रहा दरवाजे चक्कर यह भी गुरु साढ़े जीवन दिया कमजोरिया विखा जेडे देहधारी बाबे आ वह कमजोरिया ना विखा के उत्तों आशीर्वाद देंगे तो बंदा सब तो दुश्मन उन्होंने ही मानता जो जीवन की कमजोरी दस बिल्कुल जी बिल्कुल क्योंकि जो मॉडर्न मनुख है वो सिर्फ अशोरेंस पालता यह नहीं चाहता कि मैं कहे कभी अपने बच्चों ने वेखो अपने परिवार से वेखो हाँ जी हाँ हर बंदा चाहता कि जो मैं काम कर रहा ना वो मैं गलत नहीं कर रहा ठीक है बिल्कुल बिल्कुल और उस नतीजा जरा सा पै रहा ये क्योंकि यह डेराबाद की जी लोग उधर ध्यान देंगे क्योंकि उन्होंने जो मन च भावना होंगी पूरा कर देंगे कारण जो और ही फिर समझते हैं भी संतुष्टि हो उन्होंने दुकाना खोलिया जी तुम वेखो वो डेरे मशहूर इस करके तो दुध मिलता तो बहुत मिलता हाँ जी मैं अक्सर शब्द विचार से गल कहना कि जो बेबे नानकी वे जे कहते साढ़े बाबा जी ने अरदास की लड़की तो देना देनी रब ने लड़की से अरदास ना बाबे ने लड़की तो लड़का बनाता कि गुरु नानक साहब नूं अरदास नहीं आती गुरु नानक साहब नाल आउंदी अरदास नहीं कर सकता वह बेबे नानकी के घर नस्ती है ना पोतो मतलब कहने का भाव की है कि उन्होंने ये वेख्या भी कस्टमर को की चाहिए इन्हों जो हम देखो कि गुड़के बना दुख भजनी अगले दुख दूर करना आ शब्द पढ़ो मुकदमा जितना आ शब्द पढ़ो न्याण नहीं आके लगता आ शब्द पढ़ो पुत नहीं हुंदा आ शब्द पढ़ो मतलब सानू लालची जिहा नहीं बनाया जा रहा ते ए बनाया भी उन्हां लोकां नूं जिन्हां ने अपने गाहक लोड़े सी उन्हां नूं पता कस्टमर नूं आ चाहीदा उहदा समान दुकान च रखो क्योंकि मन की स्पीड बहुत ज्यादा है ना जी क्योंकि मन तो टकाव च नहीं रहा हाँ जी तो इस करके वह एक टपूसी मार के जो भजे फिर जो कि भी उन्होंने माड़ा जहा आसरा मिलता वो कहते जिस तरह तुम्हें क्या भी दुख भंजनी के शब्द पढ़ ले कहीं सुख के शब्द पढ़ ले क्योंकि दुख तो कोई चाहता ही नहीं कोई नहीं चाहता ठीक है ना लेकिन इस रियालिटी भुल जाते हैं भी ये तो सिस्टम के नाल चली है चली है राइट लेकिन जी गुरु ग्रंथ साहब आ जी बाणी है वह सानू जाच दसदी है कि भी असी दुख नूं ते सुख नूं किस तरह पहनन असल दे विच जी सिख दी ते अरदास गुरु अगे ओह लिखदी आ महाराज जे सुख दे तां तुझे आराधी दुख भी तुझे ते आए जे भुख दे तां इति ही राजा दुख विच सुख मनाए सानूं तां पुठियां मतां दे रहे साल जिहड़े कहिंदे हाए रब्बा दुख ना विखाई मैं कहिंदा अरदास ही है रब्बा वड्डी तों वड्डी मुसीबत वी आ जाए ना ते मैं उस मुसीबत नूं हस के खिड़े मत्थे प्रवान कर लवां प्रैक्टिकल करके विखाया सानूं गुरु साहिब ने इहने क्या उन्होंने
ਜਦੋਂ ਇਹ ਕਿਹਾ ਵੀ ਜੇ ਪੁੱਤਰ ਕੁਰਬਾਨ ਕਰਕੇ ਤਾਂ ਸਾਰਾ ਚੀਜ਼ਾਂ ਸਾਡੇ ਸਾਹਮਣੇ ਕੀਤੀਆਂ, ਬੱਚਿਆਂ ਦੇ ਟੁਕੜੇ ਕਰਵਾਏ, ਗਲਾਂ 'ਚ ਹਾਰ ਪੁਰ ਤੱਕ ਪਵਾਏ ਬੀਬੀਆਂ ਨੇ, ਬੱਚਿਆਂ ਦੇ ਦਿਲ ਕਢਵਾ ਕੇ ਮੂੰਹ ਤੱਕ ਆਪਣੇ ਲੈ ਕੇ ਗਏ ਆ, ਕਿੰਨੇ ਕੁੱਲ ਕਿੰਨੇ ਉਹਨਾਂ ਕਿਤੇ ਲੰਘ ਦਿੱਤਾ ਉਹਨਾਂ ਨੂੰ। ਸਾਡੇ ਅੱਜ ਕੱਲ੍ਹ ਵੇਖੋ ਜੀ, ਬਾਣੀ ਪੜ੍ਹਦੇ ਫਿਰ ਵੀ ਘਰੋਂ ਬੜੀਆਂ ਬਿਮਾਰੀਆਂ ਜਾਂਦੀਆਂ, ਬਾਣੀ ਪੜ੍ਹਦੇ ਫਿਰ ਵੀ ਇੰਨੇ ਕਸ਼ਟ, ਇੱਥੇ ਬਾਣੀ ਉਚਾਰਨ ਕਰਨ ਵਾਲਿਆਂ ਦੇ ਸਿਰ 'ਤੇ ਕਸ਼ਟ ਆਏ ਆ, ਸੀਸ 'ਤੇ ਤੱਤਾ ਰੇਤਾ ਪਿਆ, ਦੇਹ 'ਚੋਂ ਬਾਲੇ ਤੱਕ ਖਾ ਲਿਆ। ਇੱਥੇ ਕੋਈ ਬਾਣੀ ਪੜ੍ਹਦਾ ਹੋਵੇ ਤਾਂ ਉਹਦੇ ਘਰ ਪੁੱਤਰ ਦੀ ਡੈਥ ਹੋ ਜਾਵੇ, ਕਹਿੰਦੇ ਇੰਨੀ ਬਾਣੀ ਪੜ੍ਹਨ ਦਾ ਕੀ ਫਾਇਦਾ, ਪਾਠ ਕੀਤਾ ਕੀ ਫਾਇਦਾ, ਫਿਰ ਵੀ ਪੁੱਤ ਮਰ ਗਿਆ। ਇੱਥੇ ਗੁਰੂ ਸਾਹਿਬ ਜਿਹੜੇ ਸਾਨੂੰ ਖੁਦ ਗੁਰੂ ਆ, ਬੱਚਿਆਂ ਦੀਆਂ ਲਾਸ਼ਾਂ ਤੱਕ ਲਾਗੋ ਲੰਘ ਗਏ, ਕਦੋਂ ਸਿੱਖ ਨੂੰ ਮਤਲਬ ਸਾਨੂੰ ਕਮਜ਼ੋਰ ਨਹੀਂ ਕੀਤਾ ਜਾ ਰਿਹਾ? ਜਿਹੜੇ ਇਹ ਜਿਹੜੇ ਸਾਹ ਸਾਨੂੰ ਇੱਦਾਂ ਦੀਆਂ ਸਾਗੇ ਸੁਣਦੇ ਆ, ਮਰੇ ਪੁੱਤ ਨੂੰ ਜਿੰਦਾ ਕਰਤਾ ਬਾਬਾ ਜੀ ਕੋਲ ਸ਼ਕਤੀ ਆ ਗਈ। ਇੱਥੇ ਬਿਲਕੁਲ ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ ਵੀ ਤੁਸੀਂ ਇਹਨੂੰ ਤਾਂ ਹੋਰ ਥੋੜ੍ਹਾ ਜਿਹਾ ਖੁਲਾਸਾ ਕਰੋ ਕਿ ਕਿਹਾ ਆ ਕਿ ਸਾਨੂੰ ਗੁਰਬਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਆ ਉਹ ਇੱਕ ਜੀਵਨ ਜਾਂਚ ਦੇ ਤਰੀਏ ਸਾਨੂੰ ਇੱਕ ਰੋਡ ਮੈਪ, ਇੱਕ DNA ਸਾਡੇ ਵਾਸਤੇ ਇਸਟੈਬਲਿਸ਼ ਨਹੀਂ ਹੋ ਰਿਹਾ ਕਿ ਵੀ ਆਇਆ ਤੂੰ ਬਈ ਇਸ ਕਿਸਮ ਦੇ ਜੇ ਤੇ ਸਟੈਪ ਲਵੇਂਗਾ ਤੇਰੀ ਇਹ ਪਿਲਗ੍ਰਿਮਸ ਪ੍ਰੋਗਰੈਸ ਹੋਊਗੀ ਤਾਂ ਤੈਨੂੰ ਆਹ ਸੁੱਖ ਅੰਤ ਦੇ ਵਿੱਚ ਤੈਨੂੰ ਮਿਲ ਸਕਦਾ, ਉਹ ਸੁੱਖ ਜਿਹੜਾ ਅਧਿਆਤਮਿਕ ਅਤੇ ਆਤਮਿਕ ਉੱਨਤੀ ਨੂੰ ਪ੍ਰਜੈਂਟ ਕਰਦਾ ਹੋਵੇ। ਗੁਰਬਾਣੀ ਗੁਰਬਾਣੀ ਸਿੱਧੀ ਗੱਲ ਆ ਜੀ, ਸਾਨੂੰ ਸੱਚ ਦੇ ਮਹਿਲ ਤੱਕ ਲੈ ਕੇ ਜੀ। ਜਿਵੇਂ ਤੁਸੀਂ ਇੱਥੋਂ ਕਿਸੇ ਘਰ ਜਾਣਾ ਵੇਖਣਾ, ਤੁਹਾਨੂੰ ਆਪਣੇ ਘਰ ਦਾ ਮੈਸੇਜ ਟੈਕਸਟ ਕਰਦਾ ਵੀ ਭਾਈ ਆਹ ਮੈਸੇਜ ਆ, ਤੁਸੀਂ ਉਹ ਮੈਪ 'ਚ ਪਾ ਕੇ ਗੱਡੀ 'ਤੇ ਤੁਰ ਪੈਂਦੇ, ਜਦੋਂ ਆਪਣੇ ਆਪ ਤੁਹਾਨੂੰ ਉਸ ਘਰ ਵੱਲ ਬੰਨੇ ਗੱਡੀ ਤੁਹਾਡੀ ਮੁੜਦੀ ਜਾਂਦੀ ਹੈ, ਸ਼ਬਦ 'ਤੇ ਸਾਨੂੰ ਉਸ ਬੰਨੇ ਲੈ ਕੇ ਜਾਂਦਾ। ਜਿਵੇਂ ਅੱਜ ਤੁਸੀਂ ਨਵੀਂ ਕੋਈ LCD ਲੈ ਕੇ ਆਉਂਦੇ ਹੋ, LED ਲੈ ਕੇ ਆਉਂਦੇ, ਨਾਲ ਕੋਈ ਮੋਬਾਈਲ ਲੈ ਕੇ ਆਉਂਦੇ ਹੋ, ਨਾਲੇ ਕਹਿੰਦੇ ਕਿ ਜੀ ਬੁੱਕ ਨਹੀਂ ਦਿੰਦੇ ਹੋ ਵੀ ਭਾਈ, ਵਾਰ ਵਾਰ ਸਾਨੂੰ ਪੁੱਛਣ ਲਈ ਉਹਨੇ ਚਲਾਉਣਾ ਕਿੱਦਾਂ, ਇਹਦੀ ਬੈਟਰੀ ਕੱਢਣੀ ਕਿੱਦਾਂ, ਬੈਟਰੀ ਪਾਉਣੀ ਕਿੱਦਾਂ। ਹੁਣ ਆਪਾਂ ਕੋਈ ਕੈਮਰਾ, ਵੀਡੀਓ ਕੈਮਰਾ ਲੈ ਕੇ ਆਉਂਦੇ ਹਾਂ, ਉਹਦੇ ਨਾਲ ਇੱਕ ਬੁੱਕ ਇਹਦੇ ਵਿੱਚ ਚਲਾਉਣਾ ਕਿੱਦਾਂ ਤੁਸੀਂ, ਵਾਰ ਵਾਰ ਕੱਲੀ ਕੱਲੀ ਨੂੰ ਥੋੜ੍ਹਾ ਸਮਝਾਉਣ ਜਾਣਗੇ ਕੰਪਨੀ ਵਾਲੇ ਵੀ ਤੂੰ ਕਿੱਦਾਂ ਉਹਨੂੰ ਫਿੱਟ ਕਰਨਾ, ਕਿੱਦਾਂ ਕਰਨਾ, ਉਹ ਬੁੱਕ 'ਚ ਪੜ੍ਹ ਕੇ, ਉਸ ਕਿਤਾਬ 'ਚ ਪੜ੍ਹ ਕੇ ਭਾਈ ਉਹਨੂੰ ਠੀਕ ਕਰ, ਬੈਟਰੀ ਕਿੱਦਾਂ ਪੈਣੀ ਦਾ, ਚਾਰਜ ਕਿੰਨਾ ਚਿਰ ਕੱਢ ਸਕਦਾ। ਪੜ੍ਹਿਆ ਲਿਖਿਆ ਬੰਦਾ ਇੱਕ ਸਾਈਕਲ ਸਮਝਾਉਂਦਾ, ਉਹ ਦੱਸਣ ਨਹੀਂ ਆਏ ਪਰ ਪੜ੍ਹ ਕੇ ਪਤਾ ਲੱਗ ਗਿਆ ਮੈਂ ਇਸ ਜੀਵਨ ਨੂੰ ਕਿੱਦਾਂ ਸਵਾਰਨਾ, ਅੱਖਾਂ ਨਾਲ ਕਿੱਦਾਂ ਵੇਖਣਾ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ, ਬਿਲਕੁਲ ਮੈਂ ਕੰਨਾਂ ਨਾਲ ਕੀ ਸੁਣਨਾ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ, ਮੈਂ ਪੈਰਾਂ ਨਾਲ ਤੁਰਨਾ ਕਿੱਦਾਂ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ, ਮੈਂ ਆਪਣੀ ਜ਼ਿੰਦਗੀ 'ਚ ਕਿਹੜੇ ਕੰਮ ਕਰਨੇ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ, ਹੋ ਕੀ ਰਿਹਾ ਕਰਾਂ ਮੈਂ ਆਪਣੇ ਮੁਤਾਬਕ ਕਰ ਰਿਹਾ ਅਤੇ ਗੁਰੂ ਗ੍ਰੰਥ ਸਾਹਿਬ ਮੱਥੇ ਟੇਕੀ ਜਾ ਰਿਹਾ। ਮਤਲਬ ਇਸ ਕਰਕੇ ਫਿਰ ਇਹ ਜ਼ਰੂਰੀ ਨਹੀਂ ਬਣ ਜਾਂਦਾ ਕਿ ਵੀ ਜਿਹੜੀ ਹੁਣ ਤੁਸੀਂ ਵੀ ਦੇਸ ਇੱਥੇ ਨੌਰਥ ਅਮਰੀਕਾ ਦੇ ਵਿੱਚ ਵਿਚਰੇ ਹੋ, ਤੁਸੀਂ ਵੀ ਆਲੇ ਦੁਆਲੇ ਅਬਜ਼ਰਵ ਕੀਤਾ ਹੋਊਗਾ ਕਿ ਵੀ ਜਿਹੜੀ ਸਾਡੀ ਜਨਰੇਸ਼ਨ ਹੈ, ਛੋਟੇ ਬੱਚੇ ਨੇ ਜਾਂ ਈਵਨ ਨੌਜਵਾਨ ਵੀ ਨੇ, ਉਹਨਾਂ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਆਇਆ, ਬੇਸ਼ੱਕ ਉਹ ਸਿੱਖੀ ਸਰੂਪ ਦੇ ਵਿੱਚ ਵੀ ਹਨ, ਲੇਕਿਨ ਕੀ ਤੁਹਾਨੂੰ ਇਹ ਮਹਿਸੂਸ ਲੱਗਿਆ ਕਿ ਵੀ ਆਇਆ ਕਿ ਉਹ ਰੀਅਲੀ ਉਹਨਾਂ ਨੇ ਸ਼ਬਦ ਗੁਰੂ ਦੀ ਪਹਿਚਾਣ ਕਰ ਲਈ ਹੈ ਕਿ ਆਇਆ, ਜਾਂ ਉਹ ਸਿਰਫ ਇਸ ਕਰਕੇ ਨੇ ਕਿ ਉਹ ਕਿਸੇ ਜਥੇਬੰਦੀ ਨਾਲ ਸੰਬੰਧਿਤ ਨੇ, ਉਹ ਉਸ ਕਿਸਮ ਦੀ ਉਹ ਕਿਰਿਆ ਕਰਮ ਕਰ ਰਹੇ ਨੇ ਤਾਂ ਕਿ ਉਹਨੂੰ ਇੱਕ ਆਈਡੈਂਟੀਫਾਈਡ ਜਾਂ ਐਫੀਲੀਏਟਡ ਸਮਝਣ, ਉਹਨਾਂ ਨੂੰ ਸਿਧਾਂਤ ਨਾਲ ਕਿਵੇਂ ਜੋੜਿਆ ਜਾਵੇ? ਕੁਝ ਬੱਚੇ ਤਾਂ ਐਸੇ ਜਿਹੜੇ ਕਲੀਨ ਸ਼ੇਪ ਆ, ਉਹ ਬਾਹਰੋਂ ਦਿਖਣ ਨੂੰ ਵੀ ਸਿੱਖ ਨਹੀਂ ਲੱਗਦੇ ਜੀ, ਕੁਝ ਬੱਚੇ ਜਿਹੜੇ ਤੁਹਾਡੀ ਗੱਲ ਸੁਣੋ ਵੀ ਉਹ ਸਾਰੋ ਸੂਰਤ ਵੀ ਹੈਗੇ ਆ, ਪਰ ਉਹ ਵੀ ਕਿਤੇ ਸ਼ਬਦ ਦੀ ਵਿਚਾਰ ਤੱਕ ਉਹ ਵੀ ਨਹੀਂ ਪਹੁੰਚ ਰਿਹਾ ਵੀ ਗੁਰੂ ਸਾਹਿਬ ਨੇ ਹੁਣ ਬਾਣੀ 'ਚ ਕੀ ਲਿਖਿਆ। ਸਰੀਰ ਨੂੰ ਇਸ ਬੰਨੇ ਤੋਰਨਾ ਬਹੁਤ ਸੌਖਾ ਵਾ, ਉਹ ਵੀ ਵੇਖੋ ਜੀ ਸਰੀਰ ਦਾ ਸਿੱਖ ਬਣਨ ਦਾ ਬਹੁਤ ਸੌਖਾ। ਤੁਸੀਂ ਵੇਖੋ ਜੀ ਜਦੋਂ ਐਡਵੋਕੇਟ ਅਦਾਲਤ ਜਾਂਦਾ, ਉਹ ਕਾਲਾ ਕੋਟ ਪਾਇਆ, ਉਹਨੇ ਪੂਰੀ ਵਰਦੀ ਪਾਈ ਆ, ਹੁਣ ਉਹਦੀ ਵਰਦੀ ਵੇਖ ਕੇ ਲੋਕ ਨੂੰ ਐਡਵੋਕੇਟ ਕਹਿੰਦੇ, ਪਰ ਐਡਵੋਕੇਟ ਤੋਂ ਤਾਂ ਬ੍ਰੇਨ ਆ ਨਾ। ਹੁਣ ਮੈਂ ਇੱਕ ਸੌਖੀ ਜਿਹੀ ਉਦਾਹਰਨ ਦਿੰਦਾ, ਦੋ ਭਰਾ ਵਾ, ਇੱਕ ਭਰਾ ਫੌਜ 'ਚ, ਇੱਕ ਪਿੰਡ 'ਚ ਵਾਹੀ ਕਰਦਾ, ਜਿਹੜਾ ਫੌਜ 'ਚ ਉਹ ਪਿੰਡ ਛੁੱਟੀ ਆਇਆ, ਉਹਨੇ ਲਿਆ ਕੇ ਆਪਣੀ ਵਰਦੀ ਕਿਲੀ ਨਾਲ ਟੰਗ ਦਿੱਤੀ, ਦੂਜਾ ਭਰਾ ਹਮ ਉਮਰ ਦੋਵੇਂ, ਉਹ ਕਹਿੰਦਾ ਵੀ ਮੈਂ ਵੀ ਵਰਦੀ ਪਾ ਕੇ ਵੇਖਾਂ ਵੀ ਭਲਾ ਫੌਜੀ ਕਿੱਦਾਂ ਦੇ ਲੱਗਦੇ। ਹੁਣ ਉਹ ਵਰਦੀ ਪਾਈ ਉਹਨੇ ਆਪਣੇ ਭਰਾ ਦੀ, ਪੱਗ ਬੰਨ੍ਹ ਲਈ, ਪਿੰਡ 'ਚ ਘੁੰਮ ਰਿਹਾ ਵਾ, ਜਦੋਂ ਪਿੰਡ 'ਚ ਗੇੜਾ ਦੇ ਰਿਹਾ ਨਾ, ਹੁਣ ਪਿੰਡ ਦੇ ਲੋਕਾਂ ਨੂੰ ਪਤਾ ਵੀ ਉਹ ਤਾਂ ਵਾਹੀ ਕਰਦਾ, ਪਰ ਜਿਹੜੇ ਪਿੰਡ 'ਚ ਮਹਿਮਾਨ ਆਏ, ਗੈਸਟ ਆਏ, ਉਹਨੂੰ ਥੋੜ੍ਹਾ ਪਤਾ, ਉਹ ਤਾਂ ਉਹਨੂੰ ਵੇਖ ਕੇ ਫੌਜੀ ਸਾਹਿਬ ਕੀ ਆ ਵਾ, ਉਦੋਂ ਹੱਸ ਰਿਹਾ ਵੀ ਮੈਂ ਫੌਜੀ ਸੁਣਾ, ਮੇਰੀ ਵਰਦੀ ਵੇਖ ਕੇ ਮੈਨੂੰ ਫੌਜੀ ਨਾ ਕਹੋ। ਮੈਨੂੰ ਕਈ ਦਿਨ 'ਚ ਲੱਗਦਾ ਰਾਤ ਬੰਦਾ ਸੁਣਦਾ, ਸਵੇਰੇ ਸ੍ਰੀ ਸਾਹਿਬ ਵੱਜ ਪੈ ਗਈ, ਸਿਰ 'ਤੇ ਪੱਗ ਬੰਨ੍ਹ ਲਈ, ਕਕਾਰ ਪਾ ਲਏ, ਵੇਖਣਾ ਕਹਿੰਦਾ ਕਿਆ ਬਾਤ, ਹੋਰ ਗੁਰੂ ਦਾ ਸਿੱਖ ਆ ਗਿਆ। ਹੁਣ ਵਾਕਿਆ ਹੈ ਸਿੱਖ ਵਾ, ਪਰ ਜੇ ਉਹਦੇ ਬ੍ਰੇਨ ਨੇ ਸਿੱਖੀ ਨੂੰ ਧਿਆਨ ਨਹੀਂ ਕੀਤਾ, ਉਹਦਾ ਮਨ ਗੁਰੂ ਦੇ ਵਿਚਾਰ, ਕੱਲ੍ਹ ਉਹਨੇ ਦੇਹਧਾਰੀ ਨੇ ਫੇਵਰ ਕਰਮਾ ਕਰ ਲਈਆਂ, ਬਾਬਿਆਂ ਕੇ ਫੇਰ ਮੱਥੇ ਟੇਕਣੇ, ਸਰੀਰ ਕਰਕੇ ਸਿੱਖ ਲੱਗ ਰਿਹਾ, ਪਰ ਸੁਰਤ ਸਿੱਖ ਬਣੀ ਨਹੀਂ ਹੈ। ਗੁਰੂ ਸਾਹਿਬ ਨੇ ਸੁਰ 'ਤੇ ਜੋੜਤਾ ਕਿ ਪਹਿਲਾਂ ਮਨ ਨੂੰ ਇਸ ਬੰਨੇ ਤੋੜ ਕੇ ਦੇ। ਜਦੋਂ ਮਨ, ਹੁਣ ਤੁਸੀਂ ਦੇਖਿਆ ਬਹੁਤੇ ਬੰਦੇ ਇੱਕ ਕਾਰ ਪਾਲੇ ਪਿਆ, ਦੇਹਧਾਰੀ ਨੇ ਉਹਨੇ ਫੇਰ ਅੱਗੇ ਪਰਿਕਰਮਾ ਕਰਦੇ, ਮੁੜ ਕੇ ਆਮ ਲੋਕ ਵੇਖੋ ਜੀ ਅੰਮ੍ਰਿਤਧਾਰੀ ਬਾਬੇ ਨੂੰ ਮੱਥਾ ਟੇਕਦਾ, ਅੰਮ੍ਰਿਤਧਾਰੀ ਮੱਥਾ ਨਹੀਂ ਟੇਕਦਾ, ਜਿਹਨੇ ਗੁਰਬਾਣੀ ਦਾ ਅੰਮ੍ਰਿਤ ਪੀਲਿਆ ਉਹ ਤਾਂ ਗੁਰੂ ਤੋਂ ਬਿਨਾਂ ਪਾਸੇ ਜਾਂਦਾ ਹੀ ਨਹੀਂ ਆ। ਭੇਖੀ ਬੰਦੇ ਮੱਥਾ ਟੇਕਦੇ, ਜਿਹੜੀ ਗਧੇ ਉੱਤੇ ਸ਼ੇਰ ਦੀ ਖਲ ਪਾਉਣ ਵਾਲੀ ਗੱਲ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਵਾਪਰੀ ਸੀ ਨਾ, ਸਾਡੀਆਂ ਆਏ ਦਿਨ ਵਾਪਰ ਰਹੀ ਆ।
ਵੀ ਅੰਦਰੋਂ ਬੰਦਾ ਗਧਾ ਹੁੰਦਾ ਵਾ ਤੂੰ ਤੋਂ ਸ਼ੇਰ ਦੀ ਗੱਲ ਪਾ ਲੇਗਾ ਲੋਕੀ ਕਹਿੰਦੇ ਵੀ ਕਿਆ ਉਹ ਵੇਖੋ ਜੀ ਉਹ ਅੰਮ੍ਰਿਤਧਾਰੀ ਬੰਦਾ ਵੇਖੋ ਜੀ ਬਾਬੇ ਦੇ ਪੈਰ ਰੱਖ ਕੇ ਆਪਣੀ ਗੋਦੀ 'ਚ ਘੁੱਟੀ ਜਾਂਦਾ ਸੀ ਜਿਹੜਾ ਅੰਮ੍ਰਿਤਧਾਰੀ ਵਾਕਿਆ ਜਿਹਨੇ ਸੁਰਜ ਨੂੰ ਅੰਮ੍ਰਿਤ ਦੇ ਵਿੱਚ ਭੇਜ ਲਿਆ ਵਾ ਉਹ ਤਾਂ ਬਾਣੀ ਤੋਂ ਬਿਨਾਂ ਕਿਤੇ ਜਾ ਕੇ ਮੱਥਾ ਟੇਕ ਗਿਆ ਨਹੀਂ ਬਾਕੀ ਰਹੀ ਗੱਲ ਬੱਚਿਆਂ ਦੀ ਵੇਖੋ ਜੀ ਬੱਚਿਆਂ ਨੂੰ ਇੱਕੋ ਵਾਲਾ ਬੱਚੇ ਜੇ ਇਸ ਬੰਨੇ ਤੋਰਨੇ ਆ ਅਤੇ ਉਹਨਾਂ ਦੇ ਉੱਤੇ ਲੈਕਚਰ ਕੀਤਾ ਕੁਝ ਨਹੀਂ ਹੋਣਾ ਬੱਚੇ ਹਮੇਸ਼ਾ ਉਹ ਕੰਮ ਕਰਨਗੇ ਜੋ ਘਰਾਂ ਦੇ ਮਾਂ ਬਾਪ ਕਰਦੇ ਆ ਬਿਲਕੁਲ ਬੱਚਿਆਂ ਨੂੰ ਜਿਵੇਂ ਮਰਜ਼ੀ ਭਾਸ਼ਣ ਕਰੀ ਜਾਓ ਜਿਵੇਂ ਮਰਜ਼ੀ ਲੈਕਚਰ ਕਰੀ ਜਾਓ ਤੁਸੀਂ ਜੋ ਬੱਚਿਆਂ ਸਾਹਮਣੇ ਆਪ ਕੰਮ ਕਰਨਾ ਨਾ ਬਿਲਕੁਲ ਮੈਂ ਕਹਿੰਦਾ ਉਹ ਬੱਚਿਆਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਬੱਚੇ ਉਹ ਕੰਮ ਕਰਨਗੇ ਜੋ ਤੁਸੀਂ ਕਰਦੇ ਹੋ ਜਿੰਨੇ ਮਰਜ਼ੀ ਬੱਚਿਆਂ ਦੇ ਭਾਸ਼ਣ ਦਿੰਦੇ ਬੱਚਿਆਂ ਨੇ ਉਹ ਕੰਮ ਕਦੇ ਨਹੀਂ ਕਰਨਾ ਤੁਸੀਂ ਬੱਚਿਆਂ ਨੂੰ ਸੁਧਾਰਨਾ ਚਾਹੁੰਦੇ ਆਪ ਉਹ ਕੰਮ ਕਰਨਾ ਸ਼ੁਰੂ ਕਰਦੇ ਹੋ ਠੀਕ ਹੈ ਅਤੇ ਉਹਦਾ ਇੱਕੋ ਤਰੀਕਾ ਕਿ ਅਸੀਂ ਬੱਚਿਆਂ ਸਾਹਮਣੇ ਇੱਕ ਰੋਲ ਮਾਡਲ ਬਣ ਕੇ ਆਪ ਗੁਰਬਾਣੀ ਦੀ ਵਿਚਾਰ ਕਰੀਏ ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਦੇ ਸਾਹਮਣੇ ਗੁਰਬਾਣੀ ਸਮਝ ਕੇ ਚੰਗਾ ਜੀਵਨ ਜੀਉ ਕੇ ਵਿਖਾਈਏ ਉਹਨਾਂ ਨੂੰ ਮਹਿਸੂਸ ਹੋਵੇ ਕਿ ਵਾਕਿਆ ਜਿਹੜਾ ਸਿੱਖ ਉਹਦਾ ਜੀਵਨ ਚਾਹੁੰਦਾ ਜਦੋਂ ਉਹ ਹੀ ਅਸੀਂ ਲੜਾਈਆਂ ਕਲੇਸ਼ ਝਗੜੇ ਮੈਨੂੰ ਕਿਵੇਂ ਨਹੀਂ ਲੱਗਦਾ ਕਿ ਸਾਡੀਆਂ ਆਪਣੀਆਂ ਲੜਾਈਆਂ ਕਰਨ ਜਦੋਂ ਜਿਹੜੀਆਂ ਗੁਰਦੁਆਰੇ 'ਚ ਵੀ ਅੱਜ ਲੜਾਈਆਂ ਹੋ ਰਹੀਆਂ ਇੱਕ ਵਾਰੀ ਬੱਚੇ ਦੇ ਧਰਨਾ ਚੋੜ ਜਦੋਂ ਪੱਗਾਂ ਲੱਗਦੀਆਂ ਉਹ ਗੁਰਦੁਆਰੇ 'ਚ ਵੇਖਦੇ ਹੋ ਕਿਤੇ ਛੱਡੋ ਅਸੀਂ ਕੀ ਲੈਣਾ ਜਿਵੇਂ ਅਮਰੀਕਾ ਦੇ ਖੁੱਲ੍ਹੇ ਦਿਨ ਘਟਨਾ ਵਾਪਰੀ ਆ ਵੀ ਉਹ ਜਿਹੜੇ ਜਿਹੜਾ ਸਾਜਾਂ ਦੇ ਨਾਲ ਕੀਰਤਨ ਹੋਣਾ ਉਹ ਸਾਜ ਅਸੀਂ ਅੱਗੇ ਸਿਰ 'ਚ ਮਾਰ ਰਹੇ ਹਾਂ ਅਤੇ ਬੱਚਾ ਕਿੱਦਾਂ ਧਰਨ ਦੇ ਨਾਲ ਜੁੜ ਜੂਗਾ ਜੀ ਉਹਨੇ ਕਹਿੰਦਾ ਤੁਸੀਂ ਸਾਨੂੰ ਕਹਿੰਦੇ ਗੁਰਦੁਆਰੇ ਸ਼ਾਂਤੀ ਮਿਲਦੀ ਆ ਅਤੇ ਆਹ ਬੰਦੇ ਇੰਨੇ ਸਾਲਾਂ 'ਚ ਸ਼ਾਂਤੀ ਲੈ ਚੁੱਕੇ ਆ ਇਹ ਕਿਤੇ ਨਾ ਕਿਤੇ ਸਾਡੇ ਵਾਸਤੇ ਕੁਐਸਚਨ ਮਾਰਕ ਆ ਵੀ ਜੇ ਬੱਚਿਆਂ ਨੂੰ ਸੁਧਾਰਨਾ ਚਾਹੁੰਦੇ ਹਾਂ ਤਾਂ ਸਾਨੂੰ ਉਹਨਾਂ ਸਾਹਮਣੇ ਰੋਲ ਮਾਡਲ ਬਣਨਾ ਪਊ ਜਿਸ ਤਰ੍ਹਾਂ ਤੁਸੀਂ